कैनेडियन फॉरेन मिनिस्टर जॉली सेज शी इज इन टच विद हर इंडियन काउंटर पार्ट जयशंकर. हर रिमार्क्स कम नियरली ए वीक आफ्टर इंडिया रिज्यूम्ड सम वीजा सर्विसेज इन कैनेडा. वी स्टैंड बाय द क्रेडिबल एलिगेशंस आल्सो कंटिन्यू टू एंगेज विद इंडिया. कि जो असी चार्ज लाया भी इंडियन गवर्नमेंट ने किया है असी उसते खड़े. जो इंडिया ने इस स्टेटमेंट में ही ट्विस्ट दिता है दैन शी अगेन वेंट ऑन एक्स टू से कि भी कनेडा जोड़ा है वो इंटरनेशनल लॉ और सॉवरनिटी और टेरिटोरियल इंटैग्रिटी के लिए काम करता है और असी ये समझते हैं कि भाई इस खतरा है. वी डिड इट बो इन फ्रंट ऑफ यू एस ए. कैनेडा लर्नड ए लाइफ लॉन्ग लैसन. कतर इज नथिंग इन फ्रंट ऑफ अस. अवर डीसेंसी शुड नॉट बी जजड एज अवर वीकनेस. हूँ आलमोस्ट 30% जी एल एन जी गैस है वो इंडिया नू कतर तो आती है. उन्होंने कहा जी इंडिया ने रातों रात साढ़े चूहिया के साइंसदाना ने गणेश जी की सवारी वाले ने लभ लिया कि एल एन जी का अल्टरनेटिव की है. इसलिए कतर जोड़ा वो उदी हुण सानू परवाह नहीं. व्यूअर्स वेलकम बैक ऑन प्रोग्राम. सो व्यूअर्स गलबात करन जा रहे हैं कि मीडिया विच एक खबरां हन कि भारत ते कैनेडा दे विदेश मंत्री एक दूजे नाल लगातार तार नाल जिहड़े संपर्क विच हन. कुछ हल्कियां वल्लों एक खदशा जताया जा रहा है कि हो सकता है कि कोई सौदेबाजी चल रही होवे अते सिख इशू नूं अणगोलिया कर दिता जावे. सो इसी तरह कतर विचले जिहड़े 8 भारतीय नेवी अफसरां नूं जासूसी लई दित्ती गई मौत की सज़ा बारे भी क्यास राईआं ने. सो इस बारे आपां गलबात करन जा रहे हैं. सो असीं चाहवांगे कि तुसीं इस तरह बने रहना देखण सुन लई एंड लिखण लई. तुहाडा सब दा बहुत बहुत धन्यवाद जी. डॉक्टर साहब की विचारां ने देखो क्योंकि कैनेडा दे नाल भारत नूं पंगा बहुत महंगा पिया क्योंकि भाई हरदीप सिंह निज्जर की शहादत ने भारत का एज ए रोग स्टेट चेहरा दुनिया सामने लिया. जिमें फाइव आईज कंट्रीज अमेरिका तो बाद यूके और बाद जो FBI हैड के सदे के उत्ते पंजों ही मुल्क के जेडे इंटेलीजेंस चीफ ने पालो आल्टो कैलिफोर्निया मिलते हैं और फिर जाके जिमें आस्ट्रेलियन इंटेलीजेंस चीफ और न्यूजीलैंड के इंटेलीजेंस चीफ ने भी भारत को बिल्कुल धौण तो फट के मरोड़ी दिती. उस तो बाद जाहिर हो गया कि जिहड़ी भारत की नीति सी कि कनेडा नूं तुसीं एक पासे आइसोलेट करके जस्टिन ट्रूडो नूं और उहदे नाल दहशतगर्दी खालिस्तानी और इस किस्म का जी असी डिमार्शे दिता असी फलाना किया असी एक्सट्राडिशन मंगी सी फलाना नहीं किया ये तो रले हुए ने क्योंकि वोटा चाहिए तो दूजा वो सारा जिहड़ा इन्होंने झूठा बिरतांत सिरजया सी वो तो थले डिग्गिया और इन्होंने जड़ा एकदम अपनी जड़ा ये दिखाने दे रही अपने लोगों नूं देखो जी असी किन्ना सख्त एक्शन लिया वन साइडली वीजे बंद करन दी लाइन लई सी वो भी उन्होंने स्टैप बैक करना पिया जिन्हों असी थुक्या चटना कहा सी. लेकिन इस सब के बावजूद क्योंकि बहुत बार जो इस किस्म दियां लाइनस ड्रॉ हुंदियां ने बिहाइंड द करटन तो कई कुछ चल रहा होंगे लेकिन कुछ चीज़ा जड़िया मीडिया च ने कन्फ्यूजन वाली भी होंदिया ने क्योंकि दोनों पासे आपो अपने तरीके गल कर रहे होंगे ने और इंडियन तो मार ने इस गल दे कि उन्होंने जिन्हों मर्जी जिस झूठ को उन्होंने परोसना वह किमें परोसते हैं. हालां इस कोई शक नहीं कि इस वेले अमरीका कैनेडा ज वैसटर्न यूरोपियन कंट्रीज जोड़ा मिडल ईस्ट क्राइसिस है वो स्टैंडिंग विद द टायरेंट जो इजराइल गाजा च कर रहा गजा च उन्होंने लैके काफ़ी जोरदार प्रोटेस्ट ने. ईवन कैनेडा च भी जोड़े आम प्रोटेस्टर ने वो MPs दे जोड़ा वो दफ्तर च भी वड़ गए और दूजे उन्होंने कहा कि जी कैनेडा लाइन लै के सीज फायर करे इजराइल फॉरन. इसलिए इस वेले ये इशू हालांकि मैं ये लगता है कि भी जोड़ा बीते एतवार सैकेंड फेज रेफरेंडम का होया सरी दे विच सक्सैसफुली उदे ते इंडिया कोई ना कोई ऑफिशियल प्रोटेस्ट अगेन करेगा जिवें उन्होंने ट्रांटो वेले कीता जां जिहड़ा 10 सितंबर वाला सी वो तां जिहड़ा उन्होंने करन तो पहला ही जिहड़ा वो उन्हां दा मर्डर कर दिता सी हरदीप सिंह निज्जर दा. लेकिन इस बार तुहानूं कोई ऑफिशियल तां इस किस्म दा रिएक्शन जां नहीं नज़र आया. हाँ एक खबर उन्होंने दो साइमल्टेनियसली खबरां
ਜਿਹੜੀਆਂ ਨੇ ਪਲਾਂਟ ਕਰਵਾਈਆਂ ਜਾਂਦੀਆਂ ਨੇ। ਇੱਕ ਤਾਂ ਇਹ ਕਿਉਂਕਿ ਉਹਨਾਂ ਦੇ ਲੋਕ ਵੀ ਜਾਣਨ, ਕਿਉਂਕਿ ਖਬਰ ਤਾਂ ਹੋਈ ਕਿ ਭਾਈ ਇੰਨੇ ਹਜ਼ਾਰ ਬੰਦਿਆਂ ਨੇ ਕੀਤਾ ਹੈ ਔਰ ਸਰੀ 'ਚ ਹੁਣ 2 ਲੱਖ ਤੋਂ ਜ਼ਿਆਦਾ ਵੋਟਾਂ ਪਈਆਂ ਨੇ ਅਗਲੇ ਫੇਸ 'ਚ, ਐਬਸਫੋਰਡ, ਕੈਲਗਰੀ, ਐਡਮਿੰਟਨ, ਮੌਂਟਰੀਆਲ ਹੋਏਗਾ। ਪਰ ਇੱਕ ਖਬਰ ਜਿਹੜੀ ਇਹਨਾਂ ਨੇ ਅੱਜ ਪਲਾਂਟ ਕਰਵਾਈ, ਖਾਲਿਸਤਾਨੀਜ਼ ਅਗੇਨ ਟਾਰਗੇਟ ਇੰਡੀਅਨ ਐਨਵੋਏ ਇਨ ਕੈਨੇਡਾ, ਕਿ ਜੀ ਦੇਖੋ। ਔਰ ਉਹਦੇ 'ਚ ਉਹਨਾਂ ਨੇ ਕਿਹਾ ਕਿ ਜਦੋਂ ਇਹ ਰੈਫਰੈਂਡਮ ਹੋਇਆ ਔਰ ਉਸ ਤੋਂ ਬਾਅਦ ਜਦੋਂ ਫੰਕਸ਼ਨ ਹੋਇਆ ਗੁਰਦੁਆਰਾ ਸਾਹਿਬ 'ਚ, ਅਤੇ ਇਹ ਜਿਹੜਾ ਕੈਨੇਡੀਅਨ ਜਿਹੜੇ ਖਾਲਿਸਤਾਨੀ ਨੇ ਉਹਨਾਂ ਨੇ ਖਾਲਿਸਤਾਨ ਦਾ ਸਿੱਖਸ ਫਾਰ ਜਸਟਿਸ ਨੇ ਇੱਕ ਨਵਾਂ ਮੈਪ ਵੀ ਜਾਰੀ ਕੀਤਾ ਜਿਹਦੇ 'ਚ ਪਾਕਿਸਤਾਨ ਵਿਚਲਾ ਕੋਈ ਇਲਾਕਾ ਨਹੀਂ ਦਿਖਾਇਆ ਗਿਆ, ਦਿੱਲੀ ਨੂੰ ਜਿਹੜੀ ਹੈ ਖਾਲਿਸਤਾਨ ਦੀ ਕੈਪੀਟਲ ਦਿਖਾਈ ਗਈ। ਪਰ ਸੈਕਿੰਡ ਫੇਜ਼ ਦੇ ਮੌਕੇ ਉਹਨਾਂ ਨੇ ਕਿਹਾ ਕਿ ਜੀ ਸਿੱਖਸ ਫਾਰ ਜਸਟਿਸ ਨੇ $1,00,000 ਦਾ ਇਨਾਮ ਡਿਕਲੇਅਰ ਕੀਤਾ, ਜਿਹੜਾ ਕਿ ਇੰਡੀਆ ਦਾ ਹਾਈ ਕਮਿਸ਼ਨਰ ਹੈ ਕੈਨੇਡਾ 'ਚ ਸੰਜੇ ਕੁਮਾਰ ਵਰਮਾ, ਉਸ ਦੀ ਅਰੈਸਟ ਦੇ ਵਿੱਚ ਸਹਾਈ ਹੋਏ। ਹੁਣ ਇਹਨੂੰ ਉਹ ਐਜ਼ ਏ ਜਿਹੜਾ ਉਹ ਬੂਟੀ ਕਹਿ ਰਹੇ ਨੇ ਕਿ ਜਿਵੇਂ ਉਹਦੇ ਸਿਰ ਦਾ ਮੁੱਲ ਰੱਖਿਆ ਹੋਇਆ, ਹਾਲਾਂ ਉਹ ਬੜੇ ਪਰਟੀਕੁਲਰ ਹੁੰਦੇ ਨੇ ਕਿ ਬਈ ਕਾਨੂੰਨੀ ਤੌਰ 'ਤੇ ਜਿਹੜੀ ਗੱਲ ਹੈ ਕੋਈ ਗਲਤ ਨਾ ਹੋਵੇ, ਕਿ ਭਾਈ ਸਬੂਤ ਇਸ ਦੇ ਬਾਰੇ। ਔਰ ਇਸ ਦੇ ਉੱਤੇ ਇਹਨਾਂ ਨੇ ਇਹ ਬੜੀ ਸਟੋਰੀ ਬਣਾ ਕੇ ਇਹ ਕਿਹਾ ਕਿ ਇਹ ਜਿਹੜੇ ਸਾਰੇ ਨੇ ਖਾਲਿਸਤਾਨੀਜ਼ ਅਗੇਨ ਟਾਰਗੇਟ ਇੰਡੀਅਨ ਐਨਵੋਏ ਇਨ ਕੈਨੇਡਾ। ਪਰ ਇਹਦੇ 'ਚ ਕੋਈ ਕੈਨੇਡਾ ਸਰਕਾਰ ਦਾ ਕ੍ਰਿਟੀਸਿਜ਼ਮ ਨਹੀਂ ਹੈ ਜੀ ਇਹ ਹੋਣ ਕਿਉਂ ਦਿੱਤਾ, ਇਹ ਹੁਣ ਕੀਤਾ ਇਸ ਕਿਸਮ ਦੀ ਥਰੈਟ ਯੇ ਵੋ। ਇਸ ਦੇ ਉਲਟ ਕਨਫਿਊਜ਼ਨ ਪੈਦਾ ਕਰਨ ਦੇ ਲਈ ਜਿਹੜਾ ਇੱਕ ਇੰਟਰਵਿਊ ਕੈਨੇਡਾ ਦੀ ਫੋਰਨ ਮਿਨਿਸਟਰ ਮੈਲਨੀ ਜੌਲੀ ਨੇ ਦਿੱਤਾ, ਉਹਨੂੰ ਇਵੇਂ ਪ੍ਰੈਜੈਂਟ ਕਰਨ ਦੀ ਕੋਸ਼ਿਸ਼ ਕੀਤੀ ਜਿਵੇਂ ਕਿ ਕੋਈ ਬਿਹਾਈਂਡ ਦਾ ਬੈਕ ਸੌਦੇਬਾਜ਼ੀ ਹੋ ਰਹੀ ਹੈ ਇੰਡੀਅਨ ਫੋਰਨ ਮਿਨਿਸਟਰੀ ਦੇ ਨਾਲ। ਔਰ ਹੈਡਿੰਗ ਪੀ ਟੀ ਆਈ ਦੀ ਸਟੋਰੀ ਹੈ, ਕੈਨੇਡੀਅਨ ਫੋਰਨ ਮਿਨਿਸਟਰ ਜੌਲੀ ਸੇਜ਼ ਸ਼ੀ ਇਜ਼ ਇਨ ਟੱਚ ਵਿਦ ਹਰ ਇੰਡੀਅਨ ਕਾਊਂਟਰਪਾਰਟ ਜੈ ਸ਼ੰਕਰ, ਹਰ ਰਿਮਾਰਕਸ ਕਮ ਨੀਅਰਲੀ ਏ ਵੀਕ ਆਫਟਰ ਇੰਡੀਆ ਰਿਜ਼ਿਊਮਡ ਸਮ ਵੀਜ਼ਾ ਸਰਵਿਸਿਜ਼ ਇਨ ਕੈਨੇਡਾ। ਹੁਣ ਜੇ ਤੁਸੀਂ ਉਸ ਪੂਰੀ ਸਟੇਟਮੈਂਟ ਨੂੰ ਦੇਖੋ ਤਾਂ ਇਹ ਤਾਂ ਕੋਈ ਇਹ ਤਾਂ ਨਹੀਂ ਹੈ ਵੀ ਇੰਡੀਆ ਨੇ ਕੋਈ ਡਿਪਲੋਮੈਟਿਕ ਸੰਬੰਧ ਤੋੜ ਲਏ ਨੇ, ਪੂਰੀ ਤਰ੍ਹਾਂ ਆਪਣਾ ਹਾਈ ਕਮਿਸ਼ਨਰ ਸੱਦ ਲਿਆ ਜਾਂ ਕੈਨੇਡਾ ਨੇ ਤੋੜ ਲਏ ਨੇ, ਗੱਲਬਾਤ ਇਹ ਤਾਂ ਨੋਰਮਲ ਹੈ। ਹਾਲਾਂ ਪਰ ਇਹਨੂੰ ਪ੍ਰੈਜੈਂਟ ਇਵੇਂ ਕੀਤਾ ਗਿਆ ਕਿ ਜਦੋਂ ਦਾ ਹਫ਼ਤਾ ਪਹਿਲਾਂ ਇੰਡੀਆ ਨੇ ਵੀਜ਼ੇ ਥੋੜ੍ਹੇ ਖੋਲ੍ਹੇ ਨੇ ਅਤੇ ਹੁਣ ਕੈਨੇਡੀਅਨ ਜਿਹੜੇ ਨੇ ਉਹ ਜਿਵੇਂ ਕੋਈ ਡੀਲ ਕਰ ਰਹੇ ਹੋਣ, ਔਰ ਉਹਨੂੰ ਇਹਨਾਂ ਨੇ ਹੈੱਡਲਾਈਨ ਬਣਾ ਕੇ ਅਤੇ ਫਿਰ ਹਾਲਾਂ ਜੌਲੀ ਨੇ ਜੋ ਕਿਹਾ ਉਹ ਬੜਾ ਕਲੀਅਰ ਸੀ, ਵੀ ਸਟੈਂਡ ਬਾਏ ਦ ਕ੍ਰੈਡੀਬਲ ਐਲੀਗੇਸ਼ਨਸ ਆਲਸੋ ਕੰਟੀਨਿਊ ਟੂ ਇੰਗੇਜ ਵਿਦ ਇੰਡੀਆ, ਕਿ ਜੋ ਅਸੀਂ ਚਾਰਜ ਲਾਇਆ ਵੀ ਇੰਡੀਅਨ ਗੌਰਮੈਂਟ ਨੇ ਕੀਤਾ ਅਸੀਂ ਉਸ 'ਤੇ ਖੜ੍ਹੇ ਹਾਂ, ਪਰ ਅਸੀਂ ਇੰਡੀਆ ਨੂੰ ਇੰਗੇਜ ਵੀ ਕਰ ਰਹੇ ਹਾਂ। ਆਈ ਹੈਵ ਬੀਨ ਇਨ ਕੰਟੈਕਟ ਵਿਦ ਫੋਰਨ ਮਿਨਿਸਟਰ ਜੈ ਸ਼ੰਕਰ ਐਂਡ ਵੀ ਵਿਲ ਕੰਟੀਨਿਊ ਟੂ ਡੂ, ਕਿ ਬਈ ਅਸੀਂ ਉਹਨਾਂ ਦੇ ਨਾਲ ਇਨ ਟੱਚ ਹਾਂ ਰਹਾਂਗੇ। ਫਿਰ ਉਹਨੇ ਕਿਹਾ ਵੀ ਹੈਵ ਏ ਲੋਂਗ ਟਰਮ ਅਪਰੋਚ, ਇਹ ਜਿਹੜਾ ਸਾਡਾ ਕੰਮ ਕਰਨ ਦਾ ਢੰਗ ਹੈ ਲੋਂਗ ਟਰਮ ਹੈ ਵੈਨ ਇਟ ਕਮਸ ਟੂ ਇੰਡੀਆ, ਬਿਕੋਜ਼ ਦਿਸ ਇਜ਼ ਅ ਰਿਲੇਸ਼ਨਸ਼ਿਪ ਦੈਟ ਸਪੈਂਡ ਡੈਕੇਡਸ ਐਂਡ ਵੀ ਆਲ ਨੋ ਦੈਟ ਵੀ ਹੈਵ ਵੈਰੀ ਸਟਰੋਂਗ ਪੀਪਲ ਟੂ ਪੀਪਲ ਟਾਈਜ਼ ਵਿਦ ਦਾ ਕੰਟਰੀ। ਇਹ ਪੁਰਾਣੀ ਰਿਲੇਸ਼ਨਸ਼ਿਪ ਹੈ, ਲੋਕ ਰਹਿੰਦੇ ਨੇ ਇੱਥੇ ਉਸ ਓਰੀਜਨ ਦੇ, ਲੋਕਾਂ ਦੇ ਵੀ ਆਪਸੀ ਜਿਹੜੇ ਨੇ ਸੰਬੰਧ ਨੇ। ਨਾਓ ਵੈਨ ਇਟ ਕਮਸ ਟੂ ਇੰਡੋ ਪੈਸਿਫਿਕ ਸਟ੍ਰੈਟਜੀ ਆਲਸੋ ਇਟ ਇਜ਼ ਇੰਪੋਰਟੈਂਟ ਦੈਟ ਵੀ ਐਨਗੇਜ ਵਿਦ ਮੈਨੀ ਡਿਫਰੈਂਟ ਕੰਟਰੀਜ਼ ਆਫ ਦਾ ਰੀਜਨ। ਜਨਰਲ ਸਟੇਟਮੈਂਟ ਹੈ ਕਿ ਬਈ ਜਿਹੜੇ ਬਾਕੀ ਵੀ ਨੇ ਨੇਸ਼ਨ ਅਸੀਂ ਉਹਨਾਂ ਨਾਲ ਵੀ ਐਨਗੇਜ ਹੁੰਦੇ ਹਾਂ। ਲੇਕਿਨ ਉਹ ਨਾਲ ਦੀ ਨਾਲ ਉਹਨੇ ਆਪਣੇ ਐਕਸ ਦੇ ਉੱਤੇ ਟਵਿੱਟਰ 'ਤੇ ਕਿਹਾ ਕੈਨੇਡਾ ਵਿਲ ਵਰਕ ਟੂ ਪ੍ਰਮੋਟ ਰਿਸਪੈਕਟ ਫਾਰ ਇੰਟਰਨੈਸ਼ਨਲ ਲਾਜ਼ ਐਂਡ ਨੋਰਮਸ ਫਾਰ ਸੋਵਰਨਿਟੀ ਐਂਡ ਟੈਰੀਟੋਰੀਅਲ ਇੰਟੈਗਰਿਟੀ, ਅੰਡਰਸਟੈਂਡਿੰਗ ਦੈਟ ਥਰੈਟਸ ਟੂ ਇੰਟਰਨੈਸ਼ਨਲ ਸਿਕਿਉਰਿਟੀ ਆਰ ਥਰੈਟਸ ਟੂ ਅਵਰ ਸ਼ੇਅਰਡ ਪ੍ਰੋਸਪੈਰਿਟੀ। ਕਿਉਂਕਿ ਜਦੋਂ ਇੰਡੀਆ ਨੇ ਇਸ ਸਟੇਟਮੈਂਟ ਨੂੰ ਹੀ ਉਹ ਟਵਿਸਟ ਦਿੱਤਾ, ਦੈਨ ਸ਼ੀ ਅਗੇਨ ਵੈਂਟ ਔਨ ਐਕਸ ਟੂ ਸੇ ਕਿ ਵੀ ਕੈਨੇਡਾ ਜਿਹੜਾ ਉਹ ਇੰਟਰਨੈਸ਼ਨਲ ਲਾਅ ਔਰ ਸੋਵਰਨਿਟੀ ਔਰ ਟੈਰੀਟੋਰੀਅਲ ਇੰਟੈਗਰਿਟੀ ਇਹਦੇ ਲਈ ਕੰਮ ਕਰਦਾ, ਔਰ ਅਸੀਂ ਇਹ ਸਮਝਦੇ ਹਾਂ ਕਿ ਭਾਈ ਇਸ ਨੂੰ ਖਤਰਾ ਹੈ। ਸੋ ਜ਼ਾਹਰ ਹੈ ਉਹਨਾਂ ਨੇ ਕੈਨੇਡਾ ਨੇ ਕੋਈ ਆਪਣੀ ਪੋਜੀਸ਼ਨ ਤੋਂ ਉਹ ਬੱਜ ਨਹੀਂ ਹੋਇਆ। ਸੋ ਇਕੱਲਾ ਇਹ ਨਹੀਂ ਵੀ ਕੈਨੇਡਾ ਦੇ ਹਵਾਲੇ ਨਾਲ ਇਹ ਜਿਹੜਾ ਇਸ ਕਿਸਮ ਦੀ ਡਿਸਇਨਫੋਰਮੇਸ਼ਨ ਦੇ ਰਹੇ ਨੇ। ਹੁਣ ਕਤਰ ਦਾ ਅਸੀਂ ਜ਼ਿਕਰ ਕੀਤਾ ਵੀ 8 ਉਹਨਾਂ ਦੇ ਨੇਵਲ ਹਾਇਰ ਅਪਸ ਜਿਹੜੇ ਕੰਮ ਮੌਸਾਦ ਲਈ ਕਰ ਰਹੇ ਸੀ ਇਜ਼ਰੀਅਲ ਲਈ, ਜ਼ਾਹਰ ਹੈ ਇੰਡੀਅਨ ਰਾਹ ਦੇ ਕਹਿਣ ਦੇ ਉੱਤੇ। ਹੁਣ ਉਹਨਾਂ ਨੂੰ ਕਿਵੇਂ ਉਹਨਾਂ ਨੇ ਮੌਤ ਦੀ ਸਜ਼ਾ ਦਿੱਤੀ ਹੈ, ਪਰ ਤੁਸੀਂ ਉਹਨਾਂ ਦੀਆਂ ਪੋਸਟਾਂ ਦੇਖੋ ਜਿਹੜੀਆਂ ਉਹਨਾਂ ਨੇ ਨੋਨ ਸਟੇਟ ਪਲੇਅਰਸ ਰਾਹੀਂ ਪਾਉਂਦੇ ਨੇ। ਕੋਈ ਅੰਕਿਤ ਸਿੰਘ ਨੇ ਕਿਹਾ ਕਿ ਜੀ ਇਹ ਹੁਣ ਕਤਰ ਘਬਰਾ ਗਿਆ ਇੰਡੀਆ ਦੇ ਸਟੈਂਡ ਤੋਂ, ਉਹਨਾਂ ਨੇ ਕਿਹਾ ਜੀ ਕੀ
ਇੰਡੀਆ ਹੈਜ਼ ਫਾਊਂਡ ਐਨ ਆਲਟਰਨੇਟਿਵ ਆਫ ਐਲਐਨਜੀ ਵਿਚ ਵਿਲ ਫੁਲਫਿਲ ਇਟਸ ਐਨਰਜੀ ਨੀਡਸ ਇਨ ਦਾ ਲੌਂਗ ਰਨ। ਹੁਣ ਆਲਮੋਸਟ 30% ਜਿਹੜੀ ਐਲਐਨਜੀ ਗੈਸ ਹੈ ਉਹ ਇੰਡੀਆ ਨੂੰ ਕਤਰ ਤੋਂ ਆਉਂਦੀ ਹੈ। ਉਹਨੂੰ ਕਿਹਾ ਜੀ ਇੰਡੀਆ ਨੇ ਰਾਤੋ ਰਾਤ ਸਾਡੇ ਚੂਹਿਆਂ ਦੇ ਸਾਇੰਸਦਾਨਾਂ ਨੇ ਗਣੇਸ਼ ਜੀ ਦੀ ਸਵਾਰੀ ਵਾਲਿਆਂ ਨੇ ਲੱਭ ਲਿਆ ਕਿ ਐਲਐਨਜੀ ਦਾ ਆਲਟਰਨੇਟਿਵ ਕੀ ਹੈ, ਇਸ ਲਈ ਕਤਰ ਜਿਹੜਾ ਉਹਦੀ ਹੁਣ ਸਾਨੂੰ ਪਰਵਾਹ ਨਹੀਂ ਹੈ। ਮੈਨੀ ਕੰਪਨੀਜ਼ ਆਫ ਕਤਰ ਆਰ ਅੰਡਰ ਦਾ ਰਡਾਰ ਆਫ ਰੈਵਨਿਊ ਇੰਟੈਲੀਜੈਂਸ ਇਨ ਦਾ ਚਾਰਜਿਸ ਆਫ ਟੈਕਸ ਐਵੇਜਨ, ਕਿ ਜੀ ਕਿੰਨੀਆਂ ਜਿਹੜੀਆਂ ਕਤਰੀ ਕੰਪਨੀਆਂ ਭਾਰਤ 'ਚ ਨੇ ਉਹਨਾਂ ਦੇ ਉੱਤੇ ਜਿਹੜਾ ਸਾਡੀ ਰੈਵਨਿਊ ਇੰਟੈਲੀਜੈਂਸ ਹੈ ਉਹਦੀ ਅੱਖ ਹੈ ਉਹਨਾਂ ਨੂੰ। ਨੋਟਿਸ ਹੈਵ ਬੀਨ ਇਸ਼ੂ ਟੂ ਕਤਰ ਏਅਰਵੇਜ਼ ਐਂਡ ਮੋਰ ਕੰਪਨੀਜ਼ ਆਰ ਆਲਸੋ ਅੰਡਰ ਸਟ੍ਰਿਕਟ ਸਕਰੂਟਨੀ, ਕਿ ਕਤਰ ਏਅਰਵੇਜ਼ ਨੂੰ ਵੀ ਅਸੀਂ ਨੋਟਿਸ ਦੇ ਦਿੱਤਾ ਹੈ, ਬਾਕੀਆਂ ਦੇ ਉੱਤੇ ਵੀ ਅਸੀਂ ਸਖਤੀ ਕਰ ਰਹੇ ਹਾਂ। ਵੀ ਡਿਡਨਟ ਬੋ ਇਨ ਫਰੰਟ ਆਫ USA, ਕੈਨੇਡਾ ਲਰਨਟ ਏ ਲਾਈਫ ਲੌਂਗ ਲੈਸਨ, ਕਤਰ ਇਜ਼ ਨਥਿੰਗ ਇਨ ਫਰੰਟ ਆਫ ਅਸ, ਅਵਰ ਡੀਸੈਂਸੀ ਸ਼ੁੱਡ ਨਾਟ ਬੀ ਜੱਜਡ ਐਜ਼ ਅਵਰ ਵੀਕਨੈਸ। ਉਹ ਤੁਸੀਂ ਦੇਖੋ ਕਿਆ ਪਿੱਧੀ ਕਾ ਸ਼ੋਰਬਾ, ਕਹਿੰਦੇ ਅਸੀਂ ਅਮਰੀਕਾ ਅੱਗੇ ਨਹੀਂ ਝੁੱਕੇ, ਕੈਨੇਡਾ ਨੂੰ ਅਸੀਂ ਸਬਕ ਸਿਖਾ ਦਿੱਤਾ, ਕਤਰ ਸਾਡੇ ਸਾਹਮਣੇ ਕੀ ਹੈ। ਹੁਣ ਇਹ ਇੱਕ ਪਾਸੇ ਤਾਂ ਇਹ ਚੱਲ ਰਿਹਾ ਅਤੇ ਦੂਸਰੇ ਪਾਸੇ ਹੁਣ ਇਹ ਵੀ ਜ਼ਾਹਰ ਹੈ ਕਿ ਉਹ ਜਿਹੜੇ ਸਾਰੇ ਹੀ ਨੇ ਬੰਦੇ ਫੜੇ ਹੋਏ ਉਹ ਇਹਨਾਂ ਦੇ ਹੀ ਰਾਹ ਦੇ ਹੀ ਬੰਦੇ ਨੇ। ਇਹ ਈਵਨ ਇਹਨਾਂ ਦੇ ਐਮਬੈਸੀ ਆਫ ਇੰਡੀਆ ਦੋਹਾ ਦੀ ਪਿਕਚਰ 23 ਜਨਵਰੀ 2019 ਦੀ ਹੈ ਕਿ ਕਮਾਂਡਰ ਪੁਰੇਂਦੂ ਤਿਵਾੜੀ ਫਰੋਮ ਕਤਰ ਕਨਫਰਡ ਦਾ ਪ੍ਰਵਾਸੀ ਭਾਰਤੀਆ ਸੰਮੇਲਨ ਅਵਾਰਡ 2019 ਬਾਈ ਆਨਰੇਬਲ ਪ੍ਰੈਜੀਡੈਂਟ ਆਫ ਇੰਡੀਆ ਔਨ 23 ਜਨਵਰੀ 2019 ਫਾਰ ਇਨਹੈਂਸਿੰਗ ਇੰਡੀਆਜ਼ ਇਮੇਜ ਐਬਰੋਡ। The award is in recognition of his contribution towards capacity building for Qatar Emiri Naval Forces, thereby promoting India-Qatar bilateral cooperation. He is the first Indian Armed Forces personnel to be awarded this highest honor meant for NRIs, PIOs. Main technical team nu kahanga ki story 2-3 din je us picture nu bhi dikha den jithe ke e DK Sharma ਜਿਹੜੀ ਇੰਡੀਆ ਦੀ ਐਮਬੈਸੀ ਹੈ ਕਤਰ 'ਚ ਉਹਦੇ ਥੱਲੇ ਉਹ ਪਿਕਚਰ ਵੀ ਰਿਲੀਜ਼ ਕਰ ਰਿਹਾ ਆ, ਜਿਹਨੂੰ ਹੁਣ ਉਹਨਾਂ ਨੇ ਇਜ਼ਰਾਈਲੀ ਜਸੂਸੀ 'ਚ ਮੌਤ ਦੀ ਸਜ਼ਾ ਦਿੱਤੀ ਹੈ। ਇਹਨੂੰ 23 ਜਨਵਰੀ 2019 ਨੂੰ ਇੰਡੀਅਨ ਪ੍ਰੈਜ਼ੀਡੈਂਟ ਨੇ ਇਹ ਜਿਹੜਾ ਅਵਾਰਡ ਦਿੱਤਾ, ਖਾਸ ਤੌਰ 'ਤੇ ਪ੍ਰਵਾਸੀ ਅਵਾਰਡ, ਕਿ ਜੀ ਇਹ ਦੇਖੋ ਉਹਨੇ ਕਤਰ ਦੀ ਨੇਵੀ ਦੀ ਟ੍ਰੇਨਿੰਗ ਕੀਤੀ ਔਰ ਫਲਾਣਾ ਕੀਤਾ। ਸੋ ਇਹ ਆਪਣੇ ਆਪ ਦੇ ਵਿੱਚ ਇਹ ਗੱਲ ਦੱਸਦੀ ਹੈ ਔਰ ਇੰਡੀਅਨ ਨੇਵੀ ਨੂੰ ਇੰਨਾ ਕੁ ਵਕਤ ਪਿਆ ਹੋਇਆ। ਇਹ PTI ਦੀ ਇੱਕ ਹੋਰ ਖਬਰ ਹੈ, ਇੰਡੀਅਨ ਸੈਂਟੈਂਸ ਟੂ ਡੈਥ ਇਨ ਕਤਰ, ਆਲ ਐਫਰਟਸ ਬੀਂਗ ਟੇਕਨ ਟੂ ਇਨਸ਼ੋਰ ਰਿਲੀਫ ਫਾਰ ਦੈਮ, ਸੇਜ਼ ਨੇਵੀ ਚੀਫ ਐਡਮਿਰਲ ਕੁਮਾਰ। ਹੁਣ ਈਵਨ ਇਹ ਪੋਲੀਟੀਕਲ ਇਸ਼ੂ ਹੈ, ਲੇਕਿਨ ਨੇਵੀ ਦਾ ਚੀਫ ਇੰਡੀਆ ਦਾ ਕਹਿ ਰਿਹਾ ਕਿ ਜੀ ਅਸੀਂ ਸਾਰੇ ਯਤਨ ਕਰ ਰਹੇ ਹਾਂ ਕਿ ਉਹਨਾਂ ਨੂੰ ਅਸੀਂ ਉਹਨਾਂ ਦੀ ਡੈਥ ਸੈਂਟੈਂਸ ਨੂੰ ਜਿਹੜਾ ਉਹ ਖਤਮ ਕਰਵਾ ਸਕੀਏ। ਸੋ ਮਤਲਬ ਲੇਕਿਨ ਤੁਸੀਂ ਇੰਡੀਅਨ ਮੀਡੀਆ 'ਚ ਦੇਖੋਗੇ ਕਿ ਗੱਲ ਬਿਲਕੁਲ ਮੁੱਕ ਗਈ। ਅੱਜ ਸਾਰੇ ਮੀਡੀਆ 'ਚ ਇਹੀ ਡਿਸਕਸ ਹੋ ਰਿਹਾ ਕਿ ਜੀ ਐਪਲ ਆਈਫੋਨ ਵਾਲਿਆਂ ਨੇ ਓਪੋਜੀਸ਼ਨ ਲੀਡਰਾਂ ਨੂੰ ਜਿਹੜਾ ਉਹ ਅਲਰਟ ਭੇਜਿਆ ਕਿ ਜੀ ਤੁਹਾਡੇ ਫੋਨ ਹੈਕ ਹੋਣ ਦਾ ਖਤਰਾ। ਅੱਜ ਸਾਰੀ ਡਿਬੇਟ ਇਹਦੇ 'ਤੇ ਚੱਲ ਰਹੀ ਹੈ, ਲੇਕਿਨ ਤੁਸੀਂ ਦੇਖੋਗੇ ਕਿ ਜਿੱਥੇ 8 ਆਲਾ ਬੰਦੇ ਜਿਹਨਾਂ ਨੂੰ ਮੌਤ ਦੀ ਸਜ਼ਾ ਦਿੱਤੀ ਗਈ ਹੋਏ, ਉਹ 24-48 ਘੰਟੇ ਬਾਅਦ ਖਬਰ ਗਾਇਬ ਕਰ ਦਿੱਤੀ ਗਈ। ਇਹ ਹੈ ਇੰਡੀਅਨ ਸਟਾਈਲ, ਝੂਠ ਨੂੰ ਕਿਵੇਂ ਪਰੋਸਣਾ ਅਤੇ ਜਿੱਥੇ ਫਿਰ ਤੁਸੀਂ ਫੜੇ ਗਏ ਉਹਨੂੰ ਕਿਵੇਂ ਜਿਹੜਾ ਉਹ ਹਜ਼ਮ ਕਰ ਜਾਣਾ, ਖਬਰ ਨੂੰ ਹੀ ਖਾ ਜਾਣਾ। ਜੀ ਰਾਜ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਥੱਲੇ ਬ੍ਰੇਕ ਵਿਊਅਰਸ, ਤੁਸੀਂ ਇਸ ਤਰ੍ਹਾਂ ਹੀ ਬਣੇ ਰਹਿਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।